मैं कमलदीप सिंह संघा प्रोजैक्ट डायरैक्टर आत्मा स्कीम खेतीबाड़ी ਅਤੇ किसान भलाई विभाग ਜ਼ਿਲ੍ਹਾ शहीद भगत सिंह नगर ਅੱਜ ਆਪ ਸਭ ਨਾਲ ਘਰ ਦੀ ਬਗੀਚੀ ਵਿੱਚ ਸਰਦੀਆਂ ਦੌਰਾਨ ਲੱਗਣ ਵਾਲੀਆਂ ਸਬਜ਼ੀਆਂ ਅਤੇ ਫਲਾਂ ਦੀ ਕਾਸ਼ਤ ਸੰਬੰਧੀ ਵਿਚਾਰ ਸਾਂਝੇ ਕਰਾਂਗਾ। ਇਸ ਵਕਤ ਸਾਰੇ ਸੰਸਾਰ ਵਿੱਚ ਕਰੋਨਾ ਬਿਮਾਰੀ ਦਾ ਕਹਿਰ ਚੱਲ ਰਿਹਾ ਹੈ। ਮਨੁੱਖੀ ਸਰੀਰ ਨੂੰ ਲੱਗਣ ਵਾਲੀਆਂ ਭਿਆਨਕ ਬਿਮਾਰੀਆਂ ਜਿਵੇਂ ਕਿ ਬਲੱਡ ਪ੍ਰੈਸ਼ਰ, ਕੋਲੈਸਟਰੋਲ, ਸ਼ੂਗਰ, ਕੈਂਸਰ, ਗੋਡਿਆਂ ਦਾ ਦਰਦ, ਸਾਹ ਦੀਆਂ ਬਿਮਾਰੀਆਂ ਅਤੇ ਅੱਜ ਦੇ ਦੌਰ ਦੀ ਨਵੀਂ ਬਿਮਾਰੀ ਕਰੋਨਾ ਦਾ ਟਾਕਰਾ ਕਰਨ ਲਈ ਸਰੀਰਕ ਰੋਗ ਪ੍ਰਤੀਰੋਧਕ ਸ਼ਕਤੀ ਬਹੁਤ ਹੀ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਸਰੀਰਕ ਰੋਗ ਪ੍ਰਤੀਰੋਧਕ ਸ਼ਕਤੀ ਨੂੰ ਵਧਾਉਣ ਲਈ ਸਾਡਾ ਰਹਿਣ ਸਹਿਣ, ਆਲਾ ਦੁਆਲਾ ਅਤੇ ਵਾਤਾਵਰਨ ਸਾਫ਼ ਸੁਥਰਾ ਹੋਣਾ ਚਾਹੀਦਾ ਹੈ ਅਤੇ ਇਸ ਦੇ ਨਾਲ ਹੀ ਸਾਡੇ ਦੁਆਰਾ ਨਿਤ ਪ੍ਰਤੀ ਦਿਨ ਖਾਧੀ ਜਾਣ ਵਾਲੀ ਖੁਰਾਕ ਸੰਤੁਲਿਤ ਅਤੇ ਤੱਤਾਂ ਨਾਲ ਭਰਪੂਰ ਹੋਣੀ ਚਾਹੀਦੀ ਹੈ। ਬਰਸਾਤੀ ਮੌਸਮ ਤਕਰੀਬਨ ਖਤਮ ਹੋਣ ਵਾਲਾ ਹੈ, ਇਸ ਲਈ ਘਰ ਦੀ ਬਗੀਚੀ ਵਿੱਚ ਸਰਦੀਆਂ ਦੌਰਾਨ ਲੱਗਣ ਵਾਲੀਆਂ ਸਬਜ਼ੀਆਂ ਲਗਾਉਣ ਲਈ ਤਿਆਰੀ ਸ਼ੁਰੂ ਕਰ ਦਿਓ। ਮਨੁੱਖੀ ਸਰੀਰ ਦੁਆਰਾ ਭਿਆਨਕ ਬਿਮਾਰੀਆਂ ਦਾ ਟਾਕਰਾ ਕਰਨ ਲਈ ਸਾਨੂੰ ਤਾਜ਼ੀਆਂ, ਹਰੀਆਂ ਅਤੇ ਕੈਮੀਕਲ ਫ੍ਰੀ ਸਬਜ਼ੀਆਂ ਅਤੇ ਫਲ ਫਰੂਟ ਦੀ ਵਰਤੋਂ ਕਰਨੀ ਚਾਹੀਦੀ ਹੈ। ਸਰਦੀਆਂ ਦੀਆਂ ਸਬਜ਼ੀਆਂ ਵਿੱਚ ਅਸੀਂ ਮੂਲੀ, ਸ਼ਲਗਮ, ਗਾਜਰ, ਗੋਭੀ, ਟਮਾਟਰ, ਮਟਰ, ਲਸਣ, ਪਿਆਜ਼, ਚੁਕੰਦਰ, ਪਾਲਕ, ਮੇਥੀ, ਧਨੀਆ, ਲੈਟਸ ਅਤੇ ਸਰੋਂ ਅਤੇ ਤੋਰੀਏ ਦਾ ਸਾਗ ਬੀਜ ਸਕਦੇ ਹਾਂ। ਸਬਜ਼ੀਆਂ ਲਾਉਣ ਤੋਂ ਪਹਿਲਾਂ ਜ਼ਮੀਨ ਦੀ ਤਿਆਰੀ ਅਤੇ ਜਗ੍ਹਾ ਦੀ ਵਿਉਂਤਬੰਦੀ ਬਹੁਤ ਜ਼ਰੂਰੀ ਹੈ। ਆਪਣੇ ਪਰਿਵਾਰਕ ਮੈਂਬਰਾਂ ਦੀ ਗਿਣਤੀ ਦੇ ਹਿਸਾਬ ਨਾਲ ਤੁਸੀਂ 5 ਤੋਂ 7 ਮਰਲੇ ਜਗ੍ਹਾ ਵਿੱਚ ਘਰ ਦੀ ਬਗੀਚੀ ਤਿਆਰ ਕਰ ਸਕਦੇ ਹੋ। ਸਬਜ਼ੀਆਂ ਲਾਉਣ ਵਾਲੀ ਜਗ੍ਹਾ ਵਿੱਚ ਸਭ ਤੋਂ ਪਹਿਲਾਂ ਘਾਹ ਫੂਸ ਨੂੰ ਖੁਰਪੇ ਜਾਂ ਦਾਤਰੀ ਨਾਲ ਸਾਫ਼ ਕਰ ਲਓ। ਸਬਜ਼ੀਆਂ ਲਾਉਣ ਵਾਲੀ ਜਗ੍ਹਾ ਵਿੱਚ ਕਦੀ ਵੀ ਘਾਹ ਫੂਸ ਨੂੰ ਮਾਰਨ ਲਈ ਨਦੀਨਨਾਸ਼ਕ ਦੀ ਵਰਤੋਂ ਨਾ ਕਰੋ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਨਦੀਨਨਾਸ਼ਕ ਦਵਾਈ ਦੇ ਜ਼ਹਿਰੀ ਅੰਸ਼ ਸਬਜ਼ੀਆਂ ਵਿੱਚ ਆਉਣ ਦਾ ਖਤਰਾ ਬਣਿਆ ਰਹਿੰਦਾ ਹੈ, ਜੋ ਕਿ ਮਨੁੱਖੀ ਸਰੀਰ ਲਈ ਬਹੁਤ ਹੀ ਘਾਤਕ ਹੈ। ਇਸ ਤੋਂ ਬਾਅਦ ਸਬਜ਼ੀਆਂ ਲਗਾਉਣ ਵਾਲੀ ਜਗ੍ਹਾ ਵਿੱਚ ਕੋਈ ਵੀ ਦੇਸੀ ਖਾਦ ਜਿਵੇਂ ਕਿ ਪਸ਼ੂਆਂ ਦੀ ਰੂੜੀ, ਗੰਡੋਇਆਂ ਵਾਲੀ ਖਾਦ, ਨਿੰਮ ਅਤੇ ਤੇਲ ਬੀਜਾਂ ਦੀ ਖਾਲ, ਘਰ ਵਿੱਚ ਤਿਆਰ ਕੀਤੀ ਕੰਪੋਸਟ ਅਤੇ ਬਾਇਓ ਫਰਟੀਲਾਈਜ਼ਰ ਜ਼ਮੀਨ ਵਿੱਚ ਕਹੀ ਨਾਲ ਗੁੱਡ ਕੇ ਜਾਂ ਹਲ ਨਾਲ ਵਹਾਈ ਕਰਕੇ ਰਲਾ ਦਿਓ ਅਤੇ ਜ਼ਮੀਨ ਨੂੰ ਸੁਹਾਗੇ ਨਾਲ ਸਮਤਲ ਕਰ ਲਓ। ਜਗ੍ਹਾ ਦੀ ਵਿਉਂਤਬੰਦੀ ਕਰਦੇ ਸਮੇਂ ਧਿਆਨ ਰੱਖੋ ਕਿ ਪਿਛਲੇ ਸਾਲ ਲਗਾਈਆਂ ਗਈਆਂ ਸਬਜ਼ੀਆਂ ਦੀ ਜਗ੍ਹਾ ਵਿੱਚ ਆਪਸ ਵਿੱਚ ਅਦਲਾ ਬਦਲੀ ਕਰ ਲਓ। ਸਬਜ਼ੀਆਂ ਦੀ ਬਜਾਈ ਵੱਟਾਂ 'ਤੇ ਕਰਨ ਨੂੰ ਤਰਜੀਹ ਦਿਓ, ਕਿਉਂਕਿ ਇਹ ਤਰੀਕਾ ਵਰਤਣ ਨਾਲ ਪਾਣੀ ਦੀ ਘੱਟ ਵਰਤੋਂ ਹੁੰਦੀ ਹੈ। ਸਬਜ਼ੀਆਂ ਨੂੰ ਬਿਮਾਰੀਆਂ ਅਤੇ ਕੀੜੇ ਮਕੌੜੇ ਘੱਟ ਲੱਗਦੇ ਹਨ ਅਤੇ ਸਬਜ਼ੀਆਂ ਦਾ ਵਾਧਾ ਜਲਦੀ ਹੁੰਦਾ ਹੈ ਅਤੇ ਕੁਆਲਿਟੀ ਵਧੀਆ ਬਣਦੀ ਹੈ। ਰਲਮੀਆਂ ਸਬਜ਼ੀਆਂ ਬੀਜਣ ਨੂੰ ਤਰਜੀਹ ਦਿਓ, ਜਿਵੇਂ ਕਿ ਗੋਭੀ ਵਿੱਚ ਧਨੀਆ ਅਤੇ ਮੂਲੀ ਦੀ ਬਜਾਈ, ਲਸਣ ਅਤੇ ਪਿਆਜ਼ ਦੀਆਂ ਵੱਟਾਂ 'ਤੇ ਧਨੀਆ ਅਤੇ ਮੂਲੀ ਦੀ ਬਜਾਈ, ਟਮਾਟਰਾਂ ਦੇ ਬੈਡਾਂ 'ਤੇ ਧਨੀਆ ਅਤੇ ਪਾਲਕ ਦੀ ਬਜਾਈ। ਇਸ ਤਰ੍ਹਾਂ ਕਰਨ ਨਾਲ ਇੱਕ ਫਸਲ ਦਾ ਦੂਸਰੀ ਫਸਲ ਨੂੰ ਲਾਭ ਪਹੁੰਚਦਾ ਹੈ ਅਤੇ ਨਦੀਨਾਂ ਦੀ ਸਮੱਸਿਆ ਘੱਟ ਆਉਂਦੀ ਹੈ। ਸਬਜ਼ੀਆਂ ਦੇ ਬੀਜਾਂ ਦੀ ਕਿੱਟ PAU ਲੁਧਿਆਣਾ ਤੋਂ, ਆਪਣੇ ਨੇੜੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ, ਬਾਗਬਾਨੀ ਵਿਭਾਗ ਤੋਂ ਅਤੇ ਪ੍ਰਮਾਣਿਤ ਬੀਜਾਂ ਦੀ ਦੁਕਾਨ ਤੋਂ ਖਰੀਦੇ ਜਾ ਸਕਦੇ ਹਨ। ਸ਼ਹਿਰ ਵਾਸੀ ਘਰ ਦੀ ਛੱਤ ਉੱਪਰ ਗਮਲਿਆਂ ਵਿੱਚ ਅਤੇ ਟਰੇਆਂ ਵਿੱਚ ਸਬਜ਼ੀਆਂ, ਫਲਾਂ ਅਤੇ ਮੈਡੀਸਨਲ ਪੌਦਿਆਂ ਦੀ ਕਾਸ਼ਤ ਕਰ ਸਕਦੇ ਹਨ। ਘਰ ਦੀ ਛੱਤ ਉੱਪਰ ਉਗਾਈਆਂ ਗਈਆਂ ਸਬਜ਼ੀਆਂ ਨੂੰ ਗ੍ਰੀਨ ਨੈੱਟ ਦੀ ਵਰਤੋਂ ਕਰਕੇ ਤੇਜ਼ ਧੁੱਪ, ਬਾਰਿਸ਼ ਅਤੇ ਹਾਨੀਕਾਰਕ ਕੀੜਿਆਂ ਦੇ ਨੁਕਸਾਨ ਤੋਂ ਬਚਾਇਆ ਜਾ ਸਕਦਾ ਹੈ। ਘਰ ਦੀ ਬਗੀਚੀ ਵਿੱਚ ਅਤੇ ਖੇਤਾਂ ਵਿੱਚ ਟਿਊਬਵੈੱਲਾਂ ਦੇ ਆਲੇ ਦੁਆਲੇ ਖਾਲੀ ਜਗ੍ਹਾ ਵਿੱਚ ਤੋਂ ਅਗਸਤ ਤੋਂ ਅਕਤੂਬਰ ਮਹੀਨੇ ਦੌਰਾਨ ਸਦਾਬਹਾਰ ਫਲਦਾਰ ਬੂਟੇ ਜਿਵੇਂ ਕਿ ਅੰਬ, ਅਮਰੂਦ, ਕਿੰਨੂ, ਮਸੰਮੀ, ਚੀਕੂ, ਲੀਚੀ, ਬੇਰ, ਬੱਗੂ ਗੋਸ਼ਾ, ਆਮਲਾ, ਨਿੰਬੂ, ਅਨਾਰ, ਪਪੀਤਾ ਅਤੇ ਲਗਾਠ ਲਗਾਏ ਜਾ ਸਕਦੇ ਹਨ। ਕੈਮੀਕਲ ਫ੍ਰੀ ਜੈਵਿਕ ਤਰੀਕੇ ਨਾਲ ਉਗਾਈਆਂ ਗਈਆਂ ਸਬਜ਼ੀਆਂ ਅਤੇ ਫਲਾਂ ਤੋਂ ਮਨੁੱਖ ਨੂੰ ਵਿਟਾਮਿਨ, ਖਣਿਜ, ਲੂਣ, ਧਾਤਾਂ ਅਤੇ ਹੋਰ ਖੁਰਾਕੀ ਤੱਤ ਭਰਪੂਰ ਮਾਤਰਾ ਵਿੱਚ ਮਿਲਦੇ ਹਨ। ਅਮਰੂਦ, ਆਮਲਾ ਅਤੇ ਨਿੰਬੂ ਜਾਤੀ ਦੇ ਫਲਾਂ ਵਿੱਚ ਵਿਟਾਮਿਨ C ਭਰਪੂਰ ਮਾਤਰਾ ਵਿੱਚ ਮਿਲਦਾ ਹੈ, ਜਿਸ ਦੀ ਕਰੋਨਾ ਦੀ ਬਿਮਾਰੀ ਤੋਂ ਬਚਣ ਲਈ ਕਾਫੀ ਸਿਫਾਰਸ਼ ਕੀਤੀ ਜਾ ਰਹੀ ਹੈ। ਹਰੀਆਂ ਪੱਤੇਦਾਰ ਸਬਜ਼ੀਆਂ ਵਿੱਚ ਲੋਹੇ ਅਤੇ ਕੈਲਸ਼ੀਅਮ ਦਾ ਚੰਗਾ ਸੋਮਾ ਹੈ। ਘਰ ਦੀ ਬਗੀਚੀ ਵਿੱਚ ਸਬਜ਼ੀਆਂ ਅਤੇ ਫਲਾਂ ਨੂੰ ਉਗਾਉਣ ਲਈ ਜੇ ਅਸੀਂ ਖੁਦ ਆਪ ਕੰਮ ਕਰਦੇ ਹਾਂ ਤਾਂ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਵੇਗੀ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਸਾਡਾ ਸਰੀਰ ਫਿੱਟ ਅਤੇ ਤੰਦਰੁਸਤ ਰਹੇਗਾ। ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਵੀ ਘਰ ਦੀ ਬਗੀਚੀ ਦੇ ਕੰਮ ਵਿੱਚ ਲਗਾਇਆ ਜਾਵੇ, ਕਿਉਂਕਿ
ਕਰੋਨਾ ਦੌਰ ਵਿੱਚ ਬੱਚਿਆਂ ਦਾ ਟਾਈਮ ਆਸਾਨੀ ਨਾਲ ਪਾਸ ਹੋ ਜਾਵੇਗਾ ਅਤੇ ਬੱਚਿਆਂ ਨੂੰ ਕੰਮ ਕਰਨ ਪ੍ਰਤੀ ਦਿਲਚਸਪੀ ਵੀ ਪੈਦਾ ਹੋਵੇਗੀ। ਮੇਰੀ ਆਪ ਸਭ ਨੂੰ ਬੇਨਤੀ ਹੈ ਕਿ ਜ਼ਹਿਰ ਮੁਕਤ ਜੈਵਿਕ ਤਰੀਕੇ ਨਾਲ ਘਰ ਦੀ ਬਗੀਚੀ ਲਗਾਓ ਅਤੇ ਆਪਣੀ ਸਿਹਤ ਨੂੰ ਭਿਆਨਕ ਬਿਮਾਰੀਆਂ ਦਾ ਟਾਕਰਾ ਕਰਨ ਯੋਗ ਬਣਾਓ। ਧੰਨਵਾਦ।